आम गल जी जनरल जनरल गल तो आप कर सकते हैं कि किसी औरत न उदा शादी ना हुई होवे कोई औरत मर्द के संपर्क में ना आवे तो उन्होंने बच्चा पैदा हो जाए यह संभव नहीं है। जे आम जीवन के संभव नहीं है बायोलॉजिकली ये संभव नहीं है वैज्ञानिक ढंग के तौर पर यह संभव नहीं है तो मरियम भी एक पति ना हो पति तो बगैर कुआरी ही बच्चा पैदा हो गया करना तो फिर मैं नहीं करना मैं अपना विचार पूरा नहीं करता अगला सवाल भी कर देंगे मैं हाले उन्होंने गल पूरी नहीं की मैं उस गल निकलना भी है कि भाईचारे के लोग मेरे उत्ते कोई इतराज भी ना कर सकन। बिल्कुल ठीक। मैं उहदे वास्ते जिहड़ी जस्टिफिकेशन दित्ती जांदी है जिहड़े आम लोग ईसाई मत विचों भी जां जिहड़े तर्कशील लोग ने इस गल नूं मानता नहीं दिंदे कि इहो जी गल कोई होई होगी कि कुआरी मरियम दे पेट दे विचों बच्चा पैदा हो गया होगा वह यह कहिंदे ने कि ईसाई नूं क्योंकि जिन्हां लोगों ने क्योंकि उन्हें बारे जो लिखा गया ना उन्हें तो 300-400 साल बाद लिखा गया ईसा मसीह दे वेले कुछ नहीं लिखा गया बाद विच गोस्पल आए आ गोस्पल तो बाद फिर न्यू टेस्टामेंट बनी है उहदे विच एक कहानी आई है कुछ गोस्पल हैगे ने पहले जिहड़े आ उहनां दे विच एक कहानी है ही नहीं है कि मरियम दे पेट एक वारी मरियम दे ने बच्चे ईसाई नूं जन्म दित्ता सीगा हाँ जी उहनां च कहानी नहीं हैगी बाद च कहानी ऐड की गई है। ऐड करन दा कारण जो दस्या जांदा तर्कशीलां वल्लों उह इह दस्या जांदा है क्योंकि ईसा मसीह नूं रब दा बेटा कहना सी उहनां ने कि ईसा मसीह रब का बेटा से जे रब का बेटा सीगा क्योंकि उन्हों का जोड़ा ईसाइया का रब का कॉन्सैप्ट है उस तीन हिस्से है एक गॉड का बेटा जीसस मसीह तीजी होली स्पिरिट तो उन्होंने क्योंकि जीसस नूं परमात्मा का बेटा साबित करना सी इस करके उन्होंने ये कहा कि जिहड़ा जो मरियम के पेट में पैदा होया उहदा कोई दुनियावी बाप नहीं हैगा सी दुनियावी बाप नहीं हैगा सी इहदा मतलब वह कुआरी ने पैदा हो गया सीगा एक कहानी बनाई हुई है इस तरह कहानियां गुरु साहिबान बारे बनाई रत्ती भर सच नहीं मानते कहानी ना मैं बिल्कुल सच नहीं मानता मन ही नहीं सकता संभव ही नहीं है। सुखदाम खुदा का शुक्र करते हैं कि असं समझ रहे हैं कि वह सरदार जी होना जी गल की ना जिद उत्ते पंजाब का माहौल पखिया द्वारा फिर तो गल के पिछला जो कारण है वह ये कि वह प्रभु यसु मसीह के जन्म को लैके वह शरीरक रीति दे नाल वह गल करते हैं तो शरीरक रीति ना गल करन दा करके उन्हां जिहड़ा कथन है वह अपनी थां ते जिहड़ा हैगा ना वह अपने आप नूं सही ठहराउण की कोशिश इसने करदे वी इह पॉसीबल ही नहींगा कि कोई इस तरह जन्म लवे पॉसीबल नहींगा उन्हां दे हिसाब दे नाल क्योंकि वह इस गल नूं किद्दां लैंदे भला शरीरक रीति दे नाल लैंदे आ इह ते बड़ी छोटी गल आ कि किसी कुआरी दे कुख तों किसी का जन्म होना है तो छोटी जी गल है जो असं बाइबल अध्ययन करते हैं तो परमेश्वर की जो समर्थ देखते दे समझते दे हैं तो असं देखते हैं परमेश्वर ने तो एक मिट्टी का पुतला बनाया मिट्टी के नाल साजिया सब कुछ वह और उस पुतले दे विच उन्हें फिर जीवन का सह जो पाया तो वह जिंदी जान हो गया इसलिए वह परमेश्वर है। परमेश्वर का मतलब ही है सब कुछ करने योग जिदे लिए कोई भी काम नामुमकिन असंभव है वो डिक्शनरी शब्द ही है नहीं कि आ नहीं हो सकता। सो ये मनना पैना परमेश्वर की होंद नू मनना पैना पहला क्योंकि ब्रह्मांड दे विच यूनिवर्सल दे विच जो कुछ भी असी देखते हैं अगर कोई ये समझदा है भी ये अपने आप ही बन गया तो मैं समझदा उस तों वड्डा मूर्ख संसार दे विच कोई नहीं। ग्रहां दा बन जाना एक दूजे के आले दुआले उन्हों का घूमना उन्हों की एक मिथी हुई दूरी का बनया रहना उन्हों की गति का बनया रहना सूर्य का टाइम सिर चढ़ना टाइम सिर डुबना चंद का टाइम सिर उदय होना टाइम सिर डुबना
दिन दा रात दा फर्क और यूनिवर्सल दे विच जो कुछ भी असीं देखदे हां, अगर कोई कहिंदा कि अपने आप ही हो गया जी, ये तरंगा उठियां सी ते जे इधर दा हो गया सी ते इधर इदा हो गया, जिधर ठंडा होया उधर बर्फ जम गई, जिधर गर्म सी उधर अग लग गई, उधर लावे फुटन लग पे, जे कोई इदा दा समझदा आ ते सब तो पहला सवाल ये है तरंगा तरुंगा भी कित्थों आ गईयां सीगियां जिन्हां दे नाल यूनिवर्सल बन गए। सुपेरे जी जो शरीरक मनुख शरीरक रीति दे नाल सोचदा है, आत्मिक मनुख आत्मिक रीति दे नाल। सो मैं ये गल पक्की कहूंगा भी उंज कोई तर्कशील जिदा मर्जी तर्क करी जावे वो अलग गल है, लेकिन जे कोई परमेश्वर की होंद दे उत्ते सवाल चुकदा है तो फिर मैं समझदा उन्हूं अकल है नहीं गी। कोई भी होवे एक औरत जदों तक वह गर्भवती नहीं हुंदी वह औरत दा जिस्म उसे हिसाब दा ही हुंदा है, लेकिन जदों वह बच्चे नूं जन्म दिंदी है उहदियां छातियां दे विच दुध उतर आउंदा है अपने बच्चे की भुख नूं मिटाउण दे लई, उहो सेम ही औरत है। और ये तरंगा की वजह नाल नहीं, इस सर्वशक्तिमान परमेश्वर अगम ज्ञानी परमेश्वर पहला तो जानता है कि मैं इस औरत की कुख दे विच एक बच्चे नूं लैके आना है, फिर उस बच्चे का जन्म होना है, तो उस बच्चे जो जन्म होना है तो उन्हूं पीण दे लई माँ दे दुध की जरूरत है, तो वह उन्नी देर तक उस सिस्टम उस औरत दे बदन दे विच बनया रहिंदा है जदों तक उस बच्चे नूं दुध दी लोड़ आ, जदों तक उहदा दुध छुड़ाया नहीं जांदा, ते फिर जदों दुध छुड़ा दिता जांदा है ते कुछ समां बाद उही औरत हुंदी है। बच्चे दे लई दुध दी जरूरत सीगी ते उहदे जिस्म इस लायक खुदा करदा है कि उह दुध बच्चे नूं पिला सके, लेकिन उही औरत हुंदी फिर दुध उह नहीं उहदे जिस्म दे विच रहिंदा। ਇਹ ਸਰਵ ਗਿਆਨੀ ਪਰਮੇਸ਼ਵਰ ਦੀ ਕਰਾਮਾਤ ਆ, ਇਹ ਐਵੇਂ ਨੇ ਜਿਵੇਂ ਸੰਸਾਰ ਦੇ ਗਿਆਨੀ ਲੋਕ ਜਿਹੜੇ ਨਾ ਐਵੇਂ ਜਿਹੜੀਆਂ ਗੱਲਾਂ ਬਾਤਾਂ ਕਰਦੇ, ਇਹ ਐਵੇਂ ਨੀਗਾ, ਇਹ ਲੌਜਿਕ ਹੈ ਹਰ ਗੱਲ ਦਾ। ਇਹ ਐਵੇਂ ਨਹੀਂ ਸਰਦੀ ਆ ਜਾਂਦੀ ਤੇ ਐਵੇਂ ਨਹੀਂ ਗਰਮੀ ਆ ਜਾਂਦੀ, ਇਹ ਸਭ ਕੁਛ ਆਤਮਿਕ ਰੀਤੀ ਨਾਲ ਜਦੋਂ ਅਸੀਂ ਦੇਖਦੇ ਹਾਂ ਤੇ ਫਿਰ ਸਾਨੂੰ ਇਕੱਲੀ ਇਕੱਲੀ ਗੱਲ ਦਾ ਪਤਾ ਲੱਗਦਾ ਹੈ। ਸੋ ਖਾਸ ਕਰਕੇ ਉਹ ਲੋਕ ਜਦੋਂ ਸਵਾਲ ਚੁੱਕਦੇ ਨੇ ਇੱਦਾਂ ਦੇ ਜਿਹੜੇ ਆਪ ਵੀ ਕਿਸੇ ਨਾ ਕਿਸੇ ਧਰਮ ਦੇ ਵਿੱਚ ਕਿਸੇ ਨਾ ਕਿਸੇ ਮਜ਼ਹਬ ਦੇ ਵਿੱਚ ਆਸਥਾ ਰੱਖਦੇ ਆ, ਤੇ ਫਿਰ ਉਹਨਾਂ ਦੀਆਂ ਆਪਣੀਆਂ ਕਿਤਾਬਾਂ, ਉਹਨਾਂ ਦੇ ਆਪਣੇ ਵੇਦ, ਉਹਨਾਂ ਦੇ ਆਪਣੇ ਗ੍ਰੰਥ ਵੀ ਉਹ ਚੀਜ਼ਾਂ ਦੱਸ ਰਹੇ ਹੁੰਦੇ ਆ ਜਿਹਨਾਂ ਦੇ ਵਿੱਚ ਵਿਸ਼ਵਾਸ ਕਰ ਰਹੇ ਹੁੰਦੇ। ਮਿਸਾਲ ਦੇ ਤੌਰ 'ਤੇ ਉਹ ਭਾਈ ਜੀ ਜਿਹਨਾਂ ਦੀ ਅਸੀਂ ਗੱਲ ਕਰ ਰਹੇ ਉਹ ਸਿੱਖ ਆ, ਸਿੱਖੀ ਸਰੂਪ ਆ। ਇਹਦਾ ਮਤਲਬ ਜਦੋਂ ਉਹਨਾਂ ਨੇ ਸਿੱਖੀ ਸਰੂਪ ਧਾਰਿਆ ਨਾ ਤੇ ਇਹ ਆਸਥਾ ਨੂੰ ਦਿਖਾਉਂਦਾ, ਨਹੀਂ ਤੇ ਉਹਨਾਂ ਨੂੰ ਉਸ ਰੂਪ ਦੀ ਕੋਈ ਲੋੜ ਨਹੀਂ ਸੀ। ਤੇ ਆਸਥਾ ਹੈ ਉਹਨਾਂ ਦੀ ਗੁਰੂਆਂ ਦੇ ਵਿੱਚ, ਆਸਥਾ ਹੈ ਆਪਣੀ ਉਹਨਾਂ ਦੇ ਗ੍ਰੰਥ ਦੇ ਵਿੱਚ, ਤੇ ਉਸੇ ਆਸਥਾ ਨੇ ਉਹਨਾਂ ਨੂੰ ਤਿਆਰ ਕੀਤਾ ਕਿ ਉਹ ਉਸ ਸਰੂਪ ਨੂੰ ਇਖਤਿਆਰ ਕਰਨ, ਉਸ ਸਰੂਪ ਦੇ ਵਿੱਚ ਬਣੇ ਰਹਿਣ। ਤੇ ਉਹਦੇ ਵਿੱਚ ਹੀ ਅਸੀਂ ਸੁਣਦੇ ਹੁੰਦੇ ਹਾਂ, ਮੈਂ ਕਈ ਵਾਰੀ ਦੱਸਦਾ ਨਾ ਕਿ ਸਾਨੂੰ ਗੁਰਮੁਖੀ ਨਹੀਂ ਆਉਂਦੀ, ਇਸ ਕਰਕੇ ਅਸੀਂ ਪਹਿਲਾਂ ਹੀ ਮਾਫ਼ੀ ਮੰਗ ਲੈਂਦੇ ਹਾਂ ਕਿ ਹੋ ਸਕਦਾ ਸਾਡੇ ਸ਼ਬਦ ਇੱਧਰ ਉੱਧਰ ਹੋਣ, ਤੇ ਉਸ ਗੱਲ ਨੂੰ ਕਹਿਣ ਦੇ ਪਿੱਛੇ ਸਾਡਾ ਮੰਤਵ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੇ ਲਈ ਉਹ ਗੱਲ ਕਰ ਰਹੇ ਹਾਂ, ਬਲਕਿ ਅਸੀਂ ਜੋ ਜਿੰਨਾ ਕੁ ਸੁਣਦੇ ਆ ਰਹੇ ਹਾਂ ਉਹਦੇ ਮੁਤਾਬਕ ਕੁਛ ਇੱਦਾਂ ਦਾ ਕਹਿੰਦੇ ਹੁੰਦੇ। ਉਹ ਮੈਨੂੰ ਪੂਰਾ ਸ਼ਲੋਕ ਨਹੀਂ ਪਤਾ, ਪਹਿਲਾਂ ਮੈਂ ਕਹਿੰਦਾ ਵੀ ਮੈਨੂੰ ਪਤਾ ਨੀਗਾ, ਪਰ ਉਹਦਾ ਜਿਹੜਾ ਭਾਵ ਆ ਜਿਹੜਾ ਸਮਝ ਆਉਂਦਾ ਹੁੰਦਾ ਜਿਹਦੀ ਵਿਆਖਿਆ ਕਰਕੇ ਦੱਸ ਦਿੰਦੇ, ਉਹ ਇੱਦਾਂ ਹੈ ਵੀ ਆਈ ਥਿੰਕ ਕਹਿੰਦੇ ਹੁੰਦੇ ਸ਼ਬਦੋ ਧਰਤ ਸ਼ਬਦੋ ਆਕਾਸ਼ ਸ਼ਬਦੋ ਸ਼ਬਦ ਹੋਇਆ ਪ੍ਰਕਾਸ਼। ਮੈਨੂੰ ਨੀ ਪਤਾ ਵੀ ਇਹ ਦੋਹਾ ਠੀਕ ਹੈ, ਪੰਕਤੀ ਠੀਕ ਹੈ,
ਇਹ ਲਿਖਤ ਠੀਕ ਹੈ ਕਿ ਨਹੀਂ ਠੀਕ ਹੈ ਜਿੱਦਾਂ ਮੈਂ ਕਹੀ ਹੈ, ਪਰ ਏਦਾਂ ਦਾ ਕੋਈ ਲੇਖ ਹੈਗਾ ਆ ਜਿਹਨੂੰ ਗੁਰਦੁਆਰੇ ਦੇ ਭਾਈਆਂ ਦੇ ਦੁਆਰਾ ਬੋਲਿਆ ਜਾਂਦਾ ਆ? ਹੋ ਸਕਦਾ ਇਹ ਸ਼ਬਦ ਅੱਗੇ ਪਿੱਛੇ ਹੋਣ ਮੇਰੇ ਤੇ, ਲੇਕਿਨ ਏਦਾਂ ਦਾ ਕੋਈ ਕਹਿੰਦੇ ਹੁੰਦੇ ਆ। ਸੋ ਸ਼ਬਦ ਤੇ ਜੇ ਉਹ ਮੰਨਦੇ ਆ ਵੀ ਸ਼ਬਦ ਦੇ ਨਾਲ ਧਰਤੀ ਬਣੀ ਤੇ ਸ਼ਬਦ ਦੇ ਨਾਲ ਆਕਾਸ਼ ਬਣੇ, ਤੇ ਫਿਰ ਸ਼ਬਦ ਕਿੱਥੋਂ ਆਇਆ? ਤੇ ਪਰਮੇਸ਼ਵਰ ਦੀ ਹੋਂਦ ਤੇ ਸਵਾਲ ਚੱਕਣ ਵਾਲਾ ਬੰਦਾ ਪਹਿਲਾਂ ਤੇ ਇਹ ਦੱਸੇ ਵੀ ਜੇ ਤੁਸੀਂ ਆਪਣੀ ਬਾਣੀ ਤੇ ਵਿਸ਼ਵਾਸ ਰੱਖਦੇ ਹੋ ਤੇ ਫਿਰ ਸਭ ਤੋਂ ਪਹਿਲਾਂ ਤੇ ਇਹ ਕਲੀਅਰ ਕੀਤਾ ਜਾਵੇ ਵੀ ਸ਼ਬਦ ਹੈਗਾ। ਤੇ ਜੇ ਸ਼ਬਦ ਹੈਗਾ ਤੇ ਫਿਰ ਉਹ ਕਿਹਦਾ ਹੈ? ਜੇ ਕੋਈ ਨਹੀਂ ਆ ਤੇ ਸ਼ਬਦ ਤੇ ਹੋ ਨਹੀਂ ਸਕਦਾ, ਤੇ ਜੇ ਕੋਈ ਹੈਗਾ ਆ ਤੇ ਫਿਰ ਉਹਦਾ ਸ਼ਬਦ ਹੈ। ਉਹ ਸ਼ਬਦ ਜਿਹੜਾ ਬੋਲਿਆ ਜਾਵੇ ਤੇ ਧਰਤੀ ਆਕਾਸ਼ ਬਣ ਜਾਵੇ, ਉਸ ਸ਼ਬਦ ਦੇ ਵਿੱਚ ਇੰਨੀ ਸਮਰੱਥ ਹੈ ਕਿ ਉਹ ਮਿੱਟੀ ਦੇ ਪੁਤਲੇ ਦੇ ਵਿੱਚ ਵੀ ਸਾਹ ਪਾ ਦੇਵੇ। ਇੱਕ ਕੁਆਰੀ ਦੀ ਕੋਖ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਆਉਣਾ ਤੇ ਬੜੀ ਇੱਕ ਛੋਟੀ ਗੱਲ ਹੈ। ਉਹਨੇ ਤੇ ਆਦਮ ਦੀ ਰਚਨਾ ਕੀਤੀ, ਉਦੋਂ ਤੇ ਉਹਨੂੰ ਕਿਸੇ ਔਰਤ ਦੀ ਵੀ ਜ਼ਰੂਰਤ ਨਹੀਂ ਪਈ। ਉਹਨੇ ਆਦਮ ਦੀ ਰਚਨਾ ਕੀਤੀ ਬਿਨਾਂ ਔਰਤ ਤੋਂ ਕੀਤੀ ਹੈ, ਆਪਣੇ ਹੱਥਾਂ ਦੇ ਨਾਲ ਮਿੱਟੀ ਦਾ ਪੁਤਲਾ ਬਣਾਇਆ, ਉਹਦੀ ਇੱਕ ਇੱਕ ਨਸ ਨੂੰ ਸਾਜਿਆ, ਉਹਦੀ ਇੱਕ ਇੱਕ ਹੱਡੀ ਨੂੰ ਬਣਾਇਆ, ਤੇ ਫਿਰ ਉਹਦੀਆਂ ਨਸਾਂ ਦੇ ਵਿੱਚ ਜਦੋਂ ਉਹਨੇ ਜੀਵਨ ਦਾ ਸਾਹ ਫੂਕਿਆ ਉਦੋਂ ਉਹ ਜਿਉਂਦੀ ਜਾਨ ਹੋਇਆ। ਤੇ ਸਰਦਾਰ ਜੀ ਸਾਡੇ ਕਹਿ ਰਹੇ ਆ ਵੀ ਕੁਆਰੀ ਤੋਂ ਕਿੱਦਾਂ ਮੁਮਕਿਨ ਆ? ਤੇ ਤੁਸੀਂ ਇਹ ਦੱਸ ਦਿਓ ਵੀ ਇੱਕ ਇਨਸਾਨ ਤੋਂ ਇਨਸਾਨ ਪੈਦਾ ਹੋ ਜਾਂਦਾ, ਜੇ ਇਸ ਸਿਸਟਮ ਨੂੰ ਦੇਖੀਏ ਤੇ ਇਹ ਸਿਸਟਮ ਕਿਹਨੇ ਬਣਾਇਆ? ਕਿਵੇਂ ਇੱਕ ਇਨਸਾਨ ਤੋਂ ਅੱਗਿਓਂ 2, 3, 4, 5, 10, 20 ਲੋਕ ਪੈਦਾ ਹੋ ਜਾਂਦੇ? ਕਿਵੇਂ ਕੀ ਆ ਉਹਦੇ ਸਰੀਰ ਦੇ ਉਸ ਹਿੱਸੇ ਦੇ ਵਿੱਚ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਤਰਲ ਪਦਾਰਥ ਹੀ ਹੁੰਦਾ ਨਾ, ਤੇ ਉਹ ਕਿਵੇਂ ਇੱਕ ਬੱਚੇ ਦਾ ਰੂਪ ਧਾਰਨ ਕਰ ਲੈਂਦਾ? ਕਿਵੇਂ ਮਾਂ ਦੇ ਢਿੱਡ ਦੇ ਵਿੱਚ ਇੱਕ ਬੱਚਾ ਇੱਕ ਕੁੱਖ ਦੇ ਵਿੱਚ ਬਣ ਜਾਂਦਾ? ਕਿਵੇਂ ਉਹਦੀਆਂ ਹੱਡੀਆਂ ਬਣ ਜਾਂਦੀਆਂ? ਕਿਵੇਂ ਉਹਦੀਆਂ ਨਸਾਂ ਬਣ ਜਾਂਦੀਆਂ? ਕਿਵੇਂ ਉਹ ਬੱਚਾ ਜਿਹੜਾ ਹੈ ਇੱਕ ਮਾਂ ਦੀ ਕੁੱਖ ਦੇ ਵਿੱਚ ਤਿਆਰ ਹੋ ਜਾਂਦਾ? ਮੈਂ ਸਭ ਤੋਂ ਪਹਿਲਾਂ ਚਾਹਾਂਗਾ, ਕਈ ਲੋਕ ਸਿਰਫ ਗਲਤੀਆਂ ਫੜਨ ਦੇ ਲਈ ਬੈਠੇ ਹੁੰਦੇ ਆ, ਕਈ ਵਾਰ ਸ਼ਬਦਾਂ ਨੂੰ ਸਮਝਾਉਣ ਦੇ ਲਈ ਕਈ ਵਾਰੀ ਏਦਾਂ ਦੇ ਕਿਸੇ ਕਈ ਗੱਲਾਂ ਦਾ ਸਹਾਰਾ ਲੈਣਾ ਪੈਂਦਾ ਜਿਹੜੀਆਂ ਕਈ ਵਾਰੀ ਦੇਖਣ ਦੇ ਵਿੱਚ ਬੁਰੀਆਂ ਵੀ ਸੁਣਨ ਦੇ ਵਿੱਚ ਦੇਖਣ ਦੇ ਵਿੱਚ ਬੁਰੀਆਂ ਲੱਗ ਸਕਦੀਆਂ, ਲੇਕਿਨ ਸਮਝਾਉਣ ਦੇ ਲਈ ਫਿਰ ਇਹਨਾਂ ਚੀਜ਼ਾਂ ਨੂੰ ਜੇ ਨਾ ਦੱਸੀਏ ਤੇ ਫਿਰ ਸਮਝ ਨਹੀਂ ਆਉਂਦੀ। ਸੋ ਇਸ ਲਈ ਅਗਰ ਕੋਈ ਸਮਝਾਉਣ ਦੇ ਵਿੱਚ ਕੋਈ ਐਸਾ ਸ਼ਬਦ ਜਿਹੜਾ ਲੱਗੇ ਕਿ ਇਹ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ ਤੇ ਉਹਦੇ ਲਈ ਮੈਂ ਸੋਰੀ ਹਾਂ, ਲੇਕਿਨ ਉਹਦੇ ਪਿੱਛੇ ਜਿਹੜੀ ਕੋਈ ਭਾਵਨਾ ਆ ਉਹ ਗਲਤ ਨਹੀਂ। ਸੋ ਪਹਿਲਾਂ ਇਸ ਚੀਜ਼ ਨੂੰ ਨੋਟ ਕਰ ਲਿਆ ਜਾਵੇ। ਸੋ ਸਵਾਲ ਆਇਆ ਕਿ ਕਿਵੇਂ ਇੱਕ ਕੁਆਰੀ ਗਰਭਵਤੀ ਹੋ ਸਕਦੀ ਹੈ, ਤੇ ਉੱਥੇ ਜਵਾਬ ਆ ਕਿਵੇਂ ਇੱਕ ਮਿੱਟੀ ਦੇ ਪੁਤਲੇ ਦੇ ਵਿੱਚ ਪਰਮੇਸ਼ਵਰ ਆਪਣਾ ਸਾਹ ਫੂਕੇ ਤੇ ਉਹ ਜਿਉਂਦੀ ਜਾਨ ਹੋ ਜਾਵੇ, ਕਿਵੇਂ ਸ਼ਬਦ ਦੇ ਨਾਲ ਧਰਤੀ ਬਣ ਜਾਵੇ, ਕਿਵੇਂ ਸ਼ਬਦ ਦੇ ਨਾਲ ਆਕਾਸ਼ ਬਣ ਜਾਵੇ, ਕਿਵੇਂ ਸਮੁੰਦਰ ਦੀਆਂ ਲਹਿਰਾਂ ਦੀ ਇੱਕ ਸੀਮਾ ਤੈਅ ਕਰ ਦਿੱਤੀ ਜਾਵੇ ਔਰ ਲਹਿਰਾਂ ਨੂੰ ਇਹ ਹੁਕਮ ਦੇ ਦਿੱਤਾ ਜਾਵੇ ਕਿ ਤੁਸੀਂ ਇਸ ਤੋਂ ਅੱਗੇ ਵਧਣਾ ਨਹੀਂ, ਨਾ ਤੇ ਉਹਦੇ ਅੱਗੇ ਬੰਨ ਲਾਏ ਗਏ, ਨਾ ਉਹਦੇ ਅੱਗੇ ਕੋਈ ਰੋਕ ਲਾਈ ਗਈ। ਉਹ ਪਾਣੀ ਜਿਹੜਾ ਬੜੇ ਜ਼ੋਰ ਦੇ ਨਾਲ ਉੱਠਦਾ ਆ ਪਰ ਇੱਕ ਸੀਮਤ ਕੀਤੀ ਹੋਈ ਜਗ੍ਹਾ ਤੱਕ ਆ ਕੇ ਤੇ ਫਿਰ ਰੁਕ ਜਾਂਦਾ ਤੇ ਵਾਪਸ ਚਲਾ ਜਾਂਦਾ, ਇਹਦੇ ਇਹਨਾਂ ਨਿਯਮਾਂ ਨੂੰ ਕਿਹਨੇ ਠਹਿਰਾਇਆ? ਤੇ ਉਹੋ ਹੀ ਪਾਣੀ ਇੱਕ ਸਮਾਂ ਆਉਂਦਾ ਆ ਜਦੋਂ ਪਰਮੇਸ਼ਵਰ ਦੁਨੀਆਂ ਨੂੰ ਕੁਛ ਹਲੂਣਾ ਦੇਣਾ ਚਾਹੁੰਦਾ, ਤੇ ਉਹੋ ਹੀ ਪਾਣੀ ਬਾਅਦ ਚ ਸੁਨਾਮੀਆਂ ਬਣ ਕੇ ਜਦੋਂ ਬਾਹਰ ਆ ਜਾਂਦਾ ਉੱਠ ਕੇ,
ਉਦੋਂ ਕਿਨਾਰਿਆਂ ਕਨੋਰਿਆਂ ਦੀ ਕੋਈ ਫਿਰ ਰਹਿੰਦੀ ਨਹੀਂ ਹੱਦ, ਤੇ ਫਿਰ ਉਹੋ ਹੀ ਪਾਣੀ ਸ਼ਹਿਰਾਂ ਦੇ ਸ਼ਹਿਰ ਰੋੜ ਕੇ ਲੈ ਜਾਂਦਾ ਹੈ। ਇਹ ਨਿਯਮ ਜਿਹੜੇ ਆ ਇਹ ਕਿੰਨੇ ਬਣਾਏ? ਤੇ ਮੈਂ ਸਰਦਾਰ ਜੀ ਨੂੰ ਪੁੱਛਣਾ ਚਾਹੂੰਗਾ ਕਿ ਇਹ ਬਾਣੀ ਕਿਆ ਦੱਸਦੀ ਆ ਵੀ ਆਕਾਸ਼ ਸ਼ਬਦ ਦੇ ਨਾਲ ਰਚੇ ਗਏ, ਧਰਤੀ ਸ਼ਬਦ ਦੇ ਨਾਲ ਰਚੀ ਗਈ, ਔਰ ਇੱਕ ਧਰਤੀ ਥੋੜੀ ਆ, ਲੱਖਾਂ ਕਰੋੜਾਂ ਧਰਤੀਆਂ, ਲੱਖਾਂ ਕਰੋੜਾਂ ਆਕਾਸ਼, ਕੋਈ ਗਿਣਤੀ ਨਹੀਂ ਗਈ। ਇਹ ਤੱਕ ਸਾਇੰਸ ਲੱਭ ਨਹੀਂ ਸਕਦੀ। ਜਿਹੜੀ ਸਾਇੰਸ ਪਰਮੇਸ਼ਵਰ ਦੀ ਹੋਂਦ ਦੇ ਉੱਤੇ ਸਵਾਲ ਚੁੱਕਦੀ ਨਾ, ਉਹ ਸਾਇੰਸ ਤੇ ਅਜੇ ਤੱਕ ਆਪ ਨਹੀਂ ਲੱਭ ਪਾਈ ਵੀ ਇਸ ਯੂਨੀਵਰਸਲ ਦੇ ਵਿੱਚ ਕਿੰਨੀਆਂ ਧਰਤੀਆਂ, ਕਿੰਨੇ ਆਕਾਸ਼ ਆ, ਕੀ ਕੁਛ ਪਿਆ ਆ। ਅਜੇ ਤੱਕ ਉਹ ਮਿਲਕੀ ਵੇ ਦੀ ਖੋਜ ਹੀ ਕਰ ਪਾਏ ਆ। ਤੇ ਓਦਾਂ ਦੇ ਕਈ ਜਿਹੜੇ ਹੈਗੇ ਆ ਉਹ ਯੂਨੀਵਰਸਲ, ਪਤਾ ਕਿੰਨੇ ਯੂਨੀਵਰਸਲ ਦੇ ਵਿੱਚ ਓਦਾਂ ਦੇ ਸਿਸਟਮ ਮਿਲਕੀ ਵੇ ਵਰਗੇ ਹੈਗੇ ਆ, ਕੋਈ ਗਿਣਤੀ ਨਹੀਂ। ਉਹ ਸਾਇੰਸ ਤੇ ਵਿਚਾਰੀ ਆਪ ਪਰੇਸ਼ਾਨ ਆ ਪਰਮੇਸ਼ੁਰ ਦੀ ਇਸ ਹੋਂਦ ਨੂੰ ਦੇਖ ਕੇ ਵੀ ਕੌਣ ਆ ਜਿਹਨੇ ਇੰਨਾ ਕੁਛ ਰਚਿਆ ਹੈ। ਓਦਾਂ ਐਜੂਕੇਸ਼ਨ ਦੇ ਹਿਸਾਬ ਦੇ ਨਾਲ, ਆਪਣੇ ਪੜ੍ਹੇ ਲਿਖੇ ਹੋਣ ਦੇ ਹਿਸਾਬ ਦੇ ਨਾਲ ਪਰਮੇਸ਼ੁਰ ਦੇ ਉੱਤੇ ਸਵਾਲ ਜੋ ਮਰਜ਼ੀ ਚੁੱਕੀ ਜਾਵੇ, ਲੇਕਿਨ ਇੱਕ ਗੱਲ ਪੱਕੀ ਆ, ਕੋਈ ਹੈ ਜਿਹੜਾ ਚਲਾ ਰਿਹਾ ਹੈ, ਕੋਈ ਹੈ, ਕੋਈ ਤੇ ਹੈ ਜਿਹਨੇ ਸਿਰਫ ਮਨੁੱਖ ਨੂੰ ਹੀ ਉਹ ਦਿਮਾਗ ਦਿੱਤਾ। ਦਿਮਾਗ ਤੇ ਸਾਰਿਆਂ ਦੇ ਵਿੱਚ ਹੀ ਹੈ ਨਾ, ਜਾਨਵਰਾਂ ਦੇ ਵਿੱਚ ਵੀ ਦਿਮਾਗ ਆ, ਪੰਛੀਆਂ ਦੇ ਵਿੱਚ ਵੀ ਦਿਮਾਗ ਆ, ਕੀੜਿਆਂ ਮਕੌੜਿਆਂ ਦੇ ਵਿੱਚ ਵੀ ਦਿਮਾਗ ਆ। ਲੇਕਿਨ ਇਹ ਦਿਮਾਗ ਜਿਹੜਾ ਆਦਮ ਨੂੰ ਦਿੱਤਾ, ਇਹ ਦਿਮਾਗ ਜਾਨਵਰ ਦੇ ਕੋਲ ਹੈ ਨਹੀਂ, ਲੇਕਿਨ ਦਿਮਾਗ ਹੈਗਾ। ਜੋ ਇਹ ਦਿਮਾਗ ਕਰ ਸਕਦਾ ਉਹ ਜਾਨਵਰ ਨਹੀਂ ਕਰ ਸਕਦਾ। ਇਹ ਫਰਕ ਕਿਹਨੇ ਬਣਾਏ? ਕੋਈ ਬਣਾਉਣ ਵਾਲਾ ਹੈਗਾ? ਇਹ ਮੰਦਿਰ, ਮਸਜਿਦ, ਗੁਰਦੁਆਰੇ, ਚਰਚ ਇਹ ਬਣ ਗਏ, ਇਹਨਾਂ ਵਿੱਚ ਜਾਣ ਵਾਲੇ ਲੋਕ ਬਣ ਗਏ, ਇਹ ਇਹਨਾਂ ਦੇ ਲਈ ਕਿਉਂ ਬਣਾਏ ਗਏ? ਜਾਨਵਰਾਂ ਦੇ ਲਈ ਕੋਈ ਮੰਦਿਰ, ਮਸਜਿਦ, ਗੁਰਦੁਆਰਾ, ਚਰਚ ਕਿਉਂ ਨਹੀਂ ਬਣ ਗਏ? ਇਹ ਸਾਰੇ ਕਾਇਦੇ ਕਾਨੂੰਨ ਇਸੇ ਦੇ ਲਈ ਕਿਉਂ ਬਣਾਏ ਗਏ ਕਿ ਇਹ ਇੱਦਾਂ ਕਰੇ ਤੈਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਹ ਆਹ ਕਰੇ ਤੈਨੂੰ ਆਹ ਸਜ਼ਾ ਮਿਲਣੀ ਚਾਹੀਦੀ, ਆਹ ਕਰੇ ਤੈਨੂੰ ਆਹ ਸਜ਼ਾ ਮਿਲਣੀ ਚਾਹੀਦੀ? ਇਹ ਜਾਨਵਰਾਂ ਦੇ ਲਈ ਤੇ ਹੋ ਜਾਣੇ ਚਾਹੀਦੇ ਸੀ, ਕਿਉਂਕਿ ਦਿਮਾਗ ਤੇ ਉਹਨਾਂ ਦੇ ਅੰਦਰ ਵੀ ਰਚਿਆ ਗਿਆ। ਲੇਕਿਨ ਉਹਨਾਂ ਦੀ ਜਦੋਂ ਰਚਨਾ ਕੀਤੀ ਗਈ, ਉਹਨਾਂ ਦੇ ਆਤਮਾ ਦੇ ਵਿੱਚ ਪਰਮੇਸ਼ੁਰ ਨੇ ਵਿਵੇਕ ਦੀ ਰਚਨਾ ਨਹੀਂ ਕੀਤੀ, ਜਿਹੜਾ ਨਿਰਣੇ ਲੈ ਸਕੇ ਕਿ ਕੀ ਠੀਕ ਹੈ ਤੇ ਕੀ ਗਲਤ ਹੈ। ਇਹ ਸਿਰਫ ਆਦਮ ਦੇ ਅੰਦਰ ਹੀ ਰਚਿਆ ਗਿਆ। ਇਹਦਾ ਮਤਲਬ ਕੋਈ ਰਚਨਹਾਰ ਹੈਗਾ ਜਿਹੜਾ ਇਹ ਜਾਣਦਾ ਸੀ ਕਿਹੜੇ ਸਾਰੇ ਜਾਨਵਰਾਂ ਨੂੰ ਕੰਟਰੋਲ ਕਰਨ ਵਾਲਾ ਇੱਕ ਇਹਨਾਂ ਤੋਂ ਕਿਤੇ ਜ਼ਿਆਦਾ ਉੱਤਮ ਬੁੱਧ ਵਾਲਾ ਬੰਦਾ ਚਾਹੀਦਾ, ਜਿਹੜਾ ਹਰ ਚੀਜ਼ ਦਾ ਰੇਖਾ ਜੋਖਾ ਕਰ ਸਕੇ। ਅੱਜ ਤੋਂ ਕੁਛ ਸਮਾਂ ਪਿੱਛੇ ਜਾਈਏ ਤੇ ਕੋਈ ਯਕੀਨ ਕਰਦਾ ਸੀ, ਕਹਿੰਦੇ ਹੁੰਦੇ ਸੀ ਵੀ ਇੱਦਾਂ ਦੇ ਟੈਲੀਫੋਨ ਆ ਜਾਣੇ ਆ ਵੀ ਅਸੀਂ ਰੂਬਰੂ ਬੈਠ ਕੇ ਤੇ ਇੱਕ ਦੂਜੇ ਦੀ ਫੋਟੋ ਦੇਖ ਕੇ ਗੱਲ ਕਰ ਸਕਾਂਗੇ, ਤੇ ਜਦੋਂ ਇਹ ਗੱਲਾਂ ਹੁੰਦੀਆਂ ਸੀ ਤੇ ਹਾਸਾ ਆਉਂਦਾ ਸੀ ਵੀ ਕਿਵੇਂ ਪੋਸੀਬਲ ਹੈ ਇੱਕ ਬੰਦਾ ਅਮਰੀਕਾ ਬੈਠਾ ਹੋਵੇ ਤੇ ਇੱਕ ਇੰਡੀਆ ਬੈਠਾ ਹੋਵੇ ਤੇ ਇੱਕ ਦੂਜੇ ਨੂੰ ਦੇਖ ਕੇ ਗੱਲ ਕਰੇ, ਤਾਰਾਂ ਦੇ ਵਿੱਚੋਂ ਦੀ ਕਿਹੜੀ ਐਸੀ ਚੀਜ਼ ਆਜੂਗੀ ਨਿਕਲ ਕੇ ਜਿਹੜੀ ਇੱਕ ਦੂਜੇ ਨੂੰ ਦਿਖਾ ਦੇਵੇ? ਤੇ ਉਦੋਂ ਜਦੋਂ ਇਹ ਕਹਿਣਾ ਤੇ ਲੋਕੀ ਹੱਸਦੇ ਸੀ, ਪਰ ਅੱਜ ਅਸੀਂ ਕਰਦੇ ਪਏ। ਇਹ ਪਾਪੀ ਮਨੁੱਖ, ਪਾਪ ਦਾ ਗੁਲਾਮ, ਅਭਿਲਾਸ਼ਾਵਾਂ ਦਾ ਗੁਲਾਮ, ਇਹ ਪਾਪੀ ਮਨੁੱਖ ਅਗਰ ਇੰਨੀਆਂ ਕਾਢਾਂ ਕੱਢ ਸਕਦਾ ਹੈ, ਇੰਨੀਆਂ ਕਾਢਾਂ ਕਿ ਜਿਹੜਾ ਚੰਦਰਮਾ ਤੇ ਪਹੁੰਚ ਜਾਵੇ, ਜਿਹੜਾ ਸੈਟੇਲਾਈਟ ਫਿੱਟ ਕਰ ਦੇਵੇ, ਜਿਹੜਾ ਸਮੁੰਦਰ ਦੀਆਂ ਗਹਿਰਾਈਆਂ ਨੂੰ ਨਾਪਣਾ ਸ਼ੁਰੂ ਕਰ ਦੇਵੇ, ਜਿਹੜਾ ਜਹਾਜ਼ ਨੂੰ ਹਵਾ ਦੇ ਵਿੱਚ ਉਡਾ ਦੇਵੇ, ਜਿਹੜਾ ਏਡੀਆਂ ਏਡੀਆਂ ਟਕਨੀਕਾਂ ਬਣਾ ਦੇਵੇ ਵੀ 2-2, 3-3 ਹਜ਼ਾਰ ਮਾਈਲ ਤੱਕ ਮਿਜ਼ਾਇਲ ਸੁੱਟੀ ਜਾ ਸਕੇ, ਇਹ ਕਿਸੇ ਜਾਨਵਰ ਨੇ ਕਿਉਂ ਨਹੀਂ ਬਣਾ ਲਈਆਂ ਮਿਜ਼ਾਇਲਾਂ? ਦਿਮਾਗ 'ਚ ਆਉਣਾ ਕੋਈ ਵੀ ਹੈਗਾ? ਤੇ ਜਦੋਂ ਅਸੀਂ ਇਹ ਗੱਲਾਂ ਕਰਦੇ ਹਾਂ, ਅਗਿਆਨਤਾ ਭਰੀਆਂ, ਵੀ
एक कुआरी दी कोख दे विच एक बच्चा किवें आ सकता है, एक कुआरी तो एक बच्चा किवें पैदा हो सकता है। ते सिंह साहब तुसीं दसो इत्थे ते एडे एडे अद्भुत काम बंदा ही करी जा रहा है, ते जिन्हें साजिया होगा ओहदे लई किहड़ा काम मुश्किल है? तुसीं आप ही ते कहिंदे हो, तुहाडे अपने ही ते भाई लोक कहिंदे है भी तुहाडा जिहड़ा तुसीं दसदे हो, जे मैं गलत ना होवां ते बाबा दीप सिंह उन्हां दे बारे सुणदे आ भी ओह अपना सीस कटिया होया तली ते रख के ते युद्ध करदे रहे, ते साइंस दे हिसाब दे नाल जे आपां तुसीं गल करदे हो ते एक मनुख तो अगर ओहदे धड़ तो ओहदा शरीर अलग कर दिता जावे ते साइंस ते मैडिकल दे लिहाज दे नाल ओह बंदा अपने पैरां दे उत्ते किन्नी देर खड़ा रह सकदा? कि आपां इहनूं साबित कर सकदे? पता नहीं कहिंदे किन्ने शेर दा ओह उहनां दे कोल जिहड़ा हथियार सीगा जिहदे नाल ओह लड़दे सीगे, ते जे अज बंदे दी ताकत दा सहारा लाईए ते ओडे वड्डे हथियार नूं चुकणा ही बंदे लई मुश्किल हो जांदा, ते की समझिए फिर भी ओह झूठी गल है जां सच्ची गल है? लेकिन असीं इह भी मानदे वी पुराने समें दे लोक वाकई योधे हुंदे सी, ते कोई इहदे विच कोई दो राय नहीं कि असीं इह नहीं कह सकदे कि नामुमकिन ही है। अज तक साइंस खोज करदी करदी मर गई है भी जिहड़े पैरामिड हैगे है मिस्र दे विच ओह किहने बणाए होणगे, क्योंकि ओडा ओडा भारी पत्थर चुकण दे लई तां कोई क्रेन नहीं बणी, पर ओह बण गए। ਇੱਦਾਂ ਦੀਆਂ ਬੜੀਆਂ ਅਦਭੁਤ ਗੱਲਾਂ ਹੈਗੀਆਂ ਸੰਸਾਰ ਦੇ ਵਿੱਚ ਜਿਹਨਾਂ ਨੂੰ ਸਾਇੰਸ ਅਜੇ ਤੱਕ ਜਾਣ ਨਹੀਂ ਸਕੀ, ਤੇ ਇਹਨਾਂ ਗੱਲਾਂ ਨੂੰ ਨਹੀਂ ਜਾਣ ਸਕੀ ਤੇ ਪ੍ਰਭੂ ਯਸੂ ਮਸੀਹ ਨੂੰ ਕਿਵੇਂ ਜਾਣ ਸਕਦੀ? ਸੋ ਇਸ ਲਈ ਸਾਨੂੰ ਚਾਹੀਦਾ ਕਿ ਅਸੀਂ ਇਹਨਾਂ ਗਿਆਨਤਾ ਭਰੀਆਂ ਗੱਲਾਂ ਤੋਂ ਦੂਰ ਰਹਿੰਦੇ ਹੋਏ ਉਹੋ ਹੀ ਗੱਲਾਂ ਕਰੀਏ ਜਿਹੜੀਆਂ ਸਾਡੀ ਜਿੰਨੀ ਕੁ ਬੁੱਧੀ ਸਾਡੀ ਜਿੰਨੀ ਕੁ ਅਕਲ ਆ ਉੱਥੋਂ ਤੱਕ ਹੀ ਸੀਮਤ ਰਹੇ, ਉਸ ਤੋਂ ਅੱਗੇ ਅਸੀਂ ਵਧਣ ਦੀ ਕੋਸ਼ਿਸ਼ ਨਾ ਕਰੀਏ। ਇਹਨੂੰ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੀ ਗੱਲ ਜਾਂ ਕਿਵੇਂ, ਪਰਮੇਸ਼ਵਰ ਦੀ ਹੋਂਦ ਅਸੀਂ ਹੈ ਕੀ ਹੈ ਜਿਹੜੇ ਪਰਮੇਸ਼ਵਰ ਦੀ ਹੋਂਦ ਦੇ ਉੱਤੇ ਸਵਾਲ ਚੁੱਕਦੇ ਹਾਂ? ਅਸੀਂ ਕੀ ਹਾਂ? ਮਿੱਟੀ ਦੇ ਮਾਧੋ। ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ ਤੇ ਕੋਈ ਪਤਾ ਨਹੀਂ ਗਾ ਜਿਹਨੇ ਮੇਰੇ ਸਾਹ ਪਾਇਆ ਨਾ, ਜਿਹਨੇ ਰਚਨਾ ਕੀਤੀ ਹੈ, ਉਹ ਇਸੇ ਟਾਈਮ ਆਪਣੇ ਸਾਹ ਨੂੰ ਵਾਪਸ ਲਵੇ ਤੇ ਮੈਂ ਇੱਥੇ ਮੋਢੇ ਮੂੰਹ ਡਿੱਗ ਪੈਣਾ, ਇੰਨੀ ਕੁ ਮੇਰੀ ਔਕਾਤ ਹੈ, ਤੇ ਮੈਂ ਪਰਮੇਸ਼ਵਰ ਦੇ ਉੱਤੇ ਸਵਾਲ ਚੁੱਕਾਂ ਤੇ ਮੇਰੇ ਤੋਂ ਵੱਡਾ ਮੂਰਖ ਕੋਈ ਨਹੀਂ ਹੋਊਗਾ। ਸਵਚਨ ਚ ਲਿਖਿਆ, ਮੈਂ ਫਿਰ ਪੜਾਂਗਾ, ਸਰੀਰਕ ਮਨੁੱਖ ਪਰਮੇਸ਼ਵਰ ਦੇ ਆਤਮਾ ਦੀਆਂ ਗੱਲਾਂ ਨੂੰ ਨਹੀਂ ਸਮਝ ਸਕਦਾ ਕਿਉਂਕਿ ਇਹ ਗੱਲਾਂ ਉਹਦੇ ਭਾਣੇ ਮੂਰਖਤਾ ਠਹਿਰਦੀਆਂ ਆ, ਤੇ ਆਤਮਾ ਦੀ ਗੱਲਾਂ ਦੀ ਜਿਹੜੀ ਜਾਂਚ ਹੈ ਉਹ ਆਤਮਿਕ ਰੀਤੀ ਦੇ ਨਾਲ ਹੀ ਹੁੰਦੀ ਹੈ। ਔਰ ਇਸੇ ਲਈ ਸੰਤ ਪਲੂਸ ਲਿਖਦਾ ਅੱਗੇ ਕੁਰੰਥੀਓ 3:1 ਦੇ ਵਿੱਚ, ਹੇ ਭਾਈਓ ਮੈਂ ਤੁਮਸੇ ਇਸ ਰੀਤੀ ਸੇ ਬਾਤ ਨਾ ਕਰ ਸਕਾ ਜੈਸੇ ਆਤਮਿਕ ਲੋਗੋਂ ਸੇ ਪਰੰਤੂ ਜੈਸੇ ਸਰੀਰਕ ਲੋਗੋਂ ਸੇ ਔਰ ਉਨਸੇ ਜੋ ਮਸੀਹ ਮੇਂ ਬਾਲਕ ਹੈ। ਇਹ ਤਾਂ ਜਿਹੜੇ ਮਸੀਹ ਵਿੱਚ ਵੀ ਆ ਚੁੱਕੇ ਸੀ ਉਹਨਾਂ ਵਿੱਚੋਂ ਵੀ ਬਹੁਤ ਸਾਰੇ ਲੋਕ ਸਨ ਜਿਹੜੇ ਇਹਨਾਂ ਆਤਮਿਕ ਗੱਲਾਂ ਨੂੰ ਸਮਝ ਨਹੀਂ ਸੀ ਪਾਉਂਦੇ, ਤੇ ਜਿਹੜਾ ਮਸੀਹ ਤੋਂ ਬਾਹਰ ਹੈ ਉਹਦੇ ਅੰਦਰ ਤੇ ਪਰਮੇਸ਼ਵਰ ਦਾ ਆਤਮਾ ਜਿਹੜੇ ਨੂੰ ਪਵਿੱਤਰ ਆਤਮਾ ਕਿਹਾ ਜਾਂਦਾ ਨਾ, ਜਿਹ ਤੋਂ ਬਿਨਾਂ ਇਸ ਵਚਨ ਦੀ ਕੋਈ ਗੱਲ ਸਮਝੀ ਨਹੀਂ ਜਾ ਸਕਦੀ। ਬੜੇ ਬੜੇ ਲੋਕ ਦਾਅਵਾ ਕਰਦੇ ਅਸੀਂ ਜੀ ਮਸੀਹੀ ਤਾਂ ਨਹੀਂ ਗੇ ਪਰ ਅਸੀਂ ਬਾਈਬਲ ਤੁਹਾਡੀ ਪੂਰੀ ਪੜ੍ਹੀ ਹੋਈ ਆ, ਸਾਡੇ ਅਸੀਂ ਤਾਂ ਉਹਦੀ ਇੱਕ ਇੱਕ ਗੱਲ ਨੂੰ ਜਾਂਚਿਆ ਹੋਇਆ, ਅਸੀਂ ਇੱਕ ਇੱਕ ਗੱਲ ਪੜ੍ਹਿਆ ਹੋਇਆ। ਇਹ ਤੇ ਜਿਹੜੇ ਮਸੀਹ ਦੇ ਪ੍ਰਚਾਰਕ ਆ ਨਾ ਉਹ ਵੀ ਨਹੀਂ ਇਹਨਾਂ ਵਚਨਾਂ ਨੂੰ ਪੂਰੀ ਰੀਤੀ ਦੇ ਨਾਲ ਸਮਝ ਪਾਏ, ਕਿਉਂਕਿ ਇਹਦੀ ਇਹਦੀ ਜਾਂਚ ਹੀ ਆਤਮਿਕ ਰੀਤੀ ਦੇ ਨਾਲ ਹੁੰਦੀ ਆ। ਪਵਿੱਤਰ ਆਤਮਾ ਜਿੰਨੀ ਦੇਰ ਤੱਕ ਪਰਮੇਸ਼ਵਰ ਕਿਸੇ ਨੂੰ ਬਖਸ਼ਦਾ ਨਹੀਂ ਗਾ ਉਨੀ ਦੇਰ ਤੱਕ ਪਵਿੱਤਰ ਆਤਮਾ ਦੇ ਦੁਆਰਾ ਲਿਖਾਇਆ ਗਿਆ ਇਹ ਵਚਨ ਕਦੇ ਸਮਝ ਨਹੀਂ ਬੰਦਾ ਸਕਦਾ, ਇਹਦੇ ਕਿਸੇ ਇੱਕ ਸ਼ਬਦ ਦਾ ਵੀ ਭੇਤ ਨਹੀਂ ਦੱਸ ਸਕਦਾ। ਔਰ ਤੁਸੀਂ ਗੱਲ ਕਰ ਰਹੇ ਹੋ ਸਰਦਾਰ ਜੀ ਕਿ ਉਹ ਬਾਅਦ ਚ ਚੇਲਿਆਂ ਨੇ ਲਿਖੀ, ਯਸ ਮਸੀਹ ਦੇ ਜਾਣ ਤੋਂ ਬਹੁਤ ਚਿਰ ਬਾਅਦ ਲਿਖੀ ਗਈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ
प्रभु यसु मसीह दे जन्म लैण दी जिहड़ी भविष्यवाणी आ उह ते उत्पत्ति दी किताब जेनेसिस उह ते बागे अदन दे विच ही परमेश्वर ने ऐलान कर दिता सीगा कि औरत दी संतान आवेगी। उह ते यसु मसीह ने संसार च आउणा सी ना, इह बाइबल दे विच तुसीं उह छड्डो वी चेलियां ने कदों लिखी ते किदां लिखी ते बाद च लिखी कि पहलां लिखी, इह ते विशा बाद दी गल आ। मैं तुहानू प्रूफ देवांगा कि जिहड़ी गल यसु मसीह ने पैदा होना ना, ये चेले दे ते बाद च बाइबल नू जिहड़ा साडे को बाइबल आ ना, ये ते बाद च तैयार होके साडे हत्थां दे विच आई, जिहनू लगभग 1600 साल लग्या। पर इस तो पहला व्यवस्था सी, इस तो पहला लिखत सी। साडे कोल जिहड़ी बाइबल आ इस तो अलग एक ग्रंथ यहूदियां दा ग्रंथ है जिहड़ा पहला तो ही, और उन्हां को अज भी वह पिया सब कुछ लिखिया लिखाया। उहदे असली जिहड़े हैगे ना पात्र उह सब कुछ पिया मौजूद है अज भी, कोई कोई उहदे विच कोई दो राय नहीं, और साइंस उहनूं चैलेंज नहीं कर सकदी। उह लिखता यसु मसीह बारे दसदियां, जे तुहाडी इस गल नूं मन लई ना कि बाइबल बाद च चेलियां ने तैयार करके ते दुनिया दे विच लिआंदी आ, पर बाइबल नूं अगर तुसीं एक साइड ते रखो ना ते यहूदी ग्रंथ यसु मसीह दे पैदा होण दी गवाही दिंदे आ। यसु मसीह दे पैदा होण तों 750 साल पहलां यशाया नबी ने भविष्यवाणी कर दित्ती सी, एक कुआरी गर्भवती होवेगी, उह पुत्र नूं जन्म देवेगी पहलां तों, उहदा नाम इमानुएल रख्या जाऊगा पहलां तों। उह इस बाइबल दी गल ना करो, यहूदी ग्रंथ दसदा आ एक कुआरी गर्भवती होवेगी, और कुआरी गर्भवती होने का मतलब यह नहीं कुआरियां तो कई सी संसार दे विच, कई हैगियां, कई होणगियां जिहड़ियां गर्भवती होणगियां ते बच्चों जन्म देणगियां। इसे गल कुआरी जो शब्द आया ना, ये कुआरी शब्द ग्रीकी दे विच उहदा जो अनुवाद असीं पढ़ते हैं तो आ कुआरियां दे विच, ते वह मरियम कुआरी दे विच जिहड़ा फर्क है ना वह ये है भी ये जिहड़ी कुआरी बच्चे नूं जन्म दोगी ना, इस रीति दे नाल ਧਰਤੀ ਉੱਤੇ ਕਿਸੇ ਕੁਆਰੀ ਨੇ ਕਿਸੇ ਬੱਚੇ ਨੂੰ ਜਨਮ ਨਹੀਂ ਦਿੱਤਾ ਹੋਊਗਾ ਜਿਸ ਰੀਤੀ ਦੇ ਨਾਲ ਮਰੀਮ ਯਸੂ ਮਸੀਹ ਨੂੰ ਜਨਮ ਦੇਵੇਗੀ। ਉਸ ਕੁਆਰੀ ਦੇ ਬਾਲਕ ਨੂੰ ਜਨਮ ਦੇਣ ਦੇ ਪਿੱਛੇ ਦਾ ਜਿਹੜਾ ਬੰਦੋਬਸਤ ਹੀ ਇਹ ਹੈ ਕਿ ਨਾ ਉਸ ਰੀਤੀ ਦੇ ਨਾਲ ਕੋਈ ਬਾਲਕ ਪਹਿਲਾਂ ਪੈਦਾ ਹੋਇਆ ਹੋਵੇਗਾ ਤੇ ਨਾ ਉਸ ਤੋਂ ਬਾਅਦ ਕੋਈ ਹੋਵੇਗਾ। ਇਸ ਲਈ ਫਰਿਸ਼ਤੇ ਨੇ ਆ ਕੇ ਜਦੋਂ ਮਰੀਮ ਦੇ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ ਤੂੰ ਪਵਿੱਤਰ ਆਤਮਾ ਤੋਂ ਗਰਭਵਤੀ ਪਾਈ ਜਾਵੇਂਗੀ, ਤੇ ਕੀ ਇਹ ਕੰਮ ਖੁਦਾ ਦੇ ਲਈ ਮੁਸ਼ਕਲ ਆ ਜਿਹੜਾ ਮਿੱਟੀ ਦਾ ਪੁਤਲਾ ਬਣਾ ਕੇ ਉਹਦੀਆਂ ਨਾਸਾਂ ਦੇ ਵਿੱਚ ਸਾਹ ਫੂਕ ਸਕਦਾ, ਉਹਦੇ ਲਈ ਕੀ ਇਹ ਮੁਸ਼ਕਲ ਆ ਕਿ ਉਹ ਇੱਕ ਔਰਤ ਦੀ ਕੁੱਖ ਦੇ ਵਿੱਚ ਇੱਕ ਬਾਲਕ ਨੂੰ ਤਿਆਰ ਕਰ ਦੇਵੇ? ਕੋਈ ਮੁਸ਼ਕਲ ਨਹੀਂ। ਯਹੂਦੀ ਇਤਿਹਾਸ ਦੇ ਵਿੱਚ ਤੇ ਖੁਦਾਵੰਦ ਖੁਦਾ ਹਿਜਕੇਲ ਨਬੀ ਨੂੰ ਕਹਿੰਦਾ ਜਾ ਮੌਤ ਦੀ ਵਾਦੀ ਵਿੱਚ, ਜਾ ਕਬਰਸਤਾਨ ਦੇ ਵਿੱਚ ਜਾ ਜਿੱਥੇ ਮਨੁੱਖਾਂ ਦੀਆਂ ਹੱਡੀਆਂ ਪਈਆਂ, ਉਹਨਾਂ ਉੱਤੇ ਜਾ ਕੇ ਇਹ ਸ਼ਬਦ ਬੋਲ ਤੇ ਉਹਨਾਂ ਦੇ ਵਿੱਚ ਜਾਨ ਆ ਜਾਊਗੀ। ਤੇ ਵੈਸਾ ਹੀ ਹੋਇਆ, ਇਹ ਪਰਮੇਸ਼ਵਰ ਦੇ ਸ਼ਬਦ ਦੀ ਤਾਕਤ ਆ। ਇਹ ਪਰਮੇਸ਼ਵਰ ਦੇ ਸ਼ਬਦ ਦੀ ਤਾਕਤ ਹੀ ਸੀ ਕਿ ਤੁਹਾਡੇ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਰਹੇ ਸੀ ਤੇ ਤੁਸੀਂ ਬੋਲ ਰਹੇ ਸੀ। ਨਹੀਂ ਤੇ ਸੰਸਾਰ ਦੇ ਵਿੱਚ ਬੜੇ ਗੂੰਗੇ ਵੀ ਹੈ ਜਿਹੜੇ ਬੋਲ ਹੀ ਨਹੀਂ ਪਾਉਂਦੇ, ਜੀਭ ਉਹਨਾਂ ਦੇ ਕੋਲ ਵੀ ਹੁੰਦੀ ਹੈ ਲੇਕਿਨ ਬੋਲਣ ਦੀ ਸ਼ਕਤੀ ਰੱਬ ਦਿੰਦਾ ਨਹੀਂ। ਕਈ ਬੋਲਦੇ ਆ, ਜੀਭ ਹੁੰਦੀ ਹੈ ਤੇ ਪਰਮੇਸ਼ਵਰ ਗੂੰਗਾ ਬਣਾ ਦਿੰਦਾ ਹੈ। ਕਈ ਸਜਾਕੇ ਹੁੰਦੇ ਆ, ਅੱਖਾਂ ਵਿੱਚ ਹੀ ਰਹਿੰਦੀਆਂ ਤੇ ਅੰਨੇ ਹੋ ਜਾਂਦੇ ਆ, ਤੇ ਕਈ ਐਸੇ ਅੰਨੇ ਪੈਦਾ ਹੁੰਦੇ ਆ ਜਿਹੜੇ ਉਹਦੀ ਕੁਦਰਤ ਦੇ ਨਾਲ ਸਜਾਕੇ ਹੋ ਜਾਂਦੇ। ਤੁਸੀਂ ਕਿਹੜੀ ਗੱਲ ਕਰਦੇ ਹੋ? ਫੇਮਸ ਹੋਣ ਦੇ ਹੋਰ ਬੜੇ ਤਰੀਕੇ ਆ, ਉਹ ਗੱਲਾਂ ਤੁਸੀਂ ਸੰਸਾਰ ਦੇ ਵਿੱਚ ਦੱਸੋ, ਲੇਕਿਨ ਪਰਮੇਸ਼ਵਰ ਦੀ ਹੋਣ ਦੇ ਉੱਤੇ ਏਦਾਂ ਦੀਆਂ ਬੇਹੁਦਾ ਗੱਲਾਂ ਕਰਨੀਆਂ ਮੈਂ ਸਮਝਦਾ, ਖਾਸ ਕਰਕੇ ਤੁਹਾਡੀ ਉਮਰ ਦੇ ਲਿਹਾਜ਼ ਦੇ ਨਾਲ ਇਹ ਸ਼ੋਭਾ ਨਹੀਂ ਦਿੰਦੀ। ਬਾਕੀ ਤੁਸੀਂ ਬੜੇ ਸਿਆਣੇ ਹੋ ਔਰ ਅਸੀਂ ਤੇ ਸ਼ੁਰੂ ਤੋਂ ਸੁਣਦੇ ਆਏ ਹਾਂ ਵੀ ਸਿੱਖਾਂ ਦਾ ਮਨ ਨੀਵਾਂ ਤੇ ਮਤ ਉੱਚੀ, ਪਰ ਤੁਹਾਡੀਆਂ ਗੱਲਾਂ ਸੁਣ ਕੇ ਇਹ ਮਹਿਸੂਸ ਨਹੀਂ ਹੋਇਆ ਕਿ ਕੋਈ ਮਤ ਵਾਲੀ ਗੱਲ ਤੁਸੀਂ ਕੀਤੀ ਹੈ, ਮਹਿਸੂਸ ਨਹੀਂ ਹੋਇਆ। ਅਸੀਂ
ਮੰਨਦੇ ਆ ਵਾਕਈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਿੱਖਾਂ ਨੇ ਬੜਾ ਨਾਮ ਦੁਨੀਆ 'ਤੇ ਆਪਣਾ ਫੈਲਾਇਆ ਔਰ ਬੜੇ ਬੜੇ ਬੁੱਧੀਮਾਨ ਅੱਜ ਦੁਨੀਆ ਦੇ ਵਿੱਚ ਸਿੱਖ ਆ, ਬੜੇ ਬੜੇ ਉੱਚ ਅਹੁਦਿਆਂ 'ਤੇ, ਬੜੇ ਪੜ੍ਹੇ ਲਿਖੇ, ਬੜੇ ਐਜੂਕੇਟਡ, ਬੜੇ ਗਿਆਨੀ ਧਿਆਨੀ, ਸਭ ਕੁਛ ਆ। ਪਰ ਤੁਸੀਂ ਜੋ ਕੁਛ ਕੀਤਾ ਉਹਦੇ ਵਿੱਚ ਕੋਈ ਉੱਚੀ ਮੱਤ ਵਾਲਾ ਤੁਸੀਂ ਪ੍ਰਮਾਣ ਨਹੀਂ ਦੇ ਸਕੇ ਕਿ ਤੁਹਾਡੇ ਵਿੱਚ ਉੱਚੀ ਮੱਤ ਦੀ। ਤਾਂ ਗੱਲ ਛੱਡੀਏ, ਜਿਹੜੀ ਆਮ ਮਨੁੱਖਾਂ ਵਾਲੀ ਮੱਤ ਹੁੰਦੀ ਆ ਉਹ ਵੀ ਤੁਹਾਡੀਆਂ ਗੱਲਾਂ ਬਾਤਾਂ ਤੋਂ ਨਜ਼ਰ ਨਹੀਂ ਆਈ। ਮੈਂ ਤੁਹਾਡੀ ਤੁਹੀਨ ਨਹੀਂ ਕਰਦਾ, ਤੁਸੀਂ ਮੇਰੇ ਪਿਤਾ ਦੀ ਉਮਰ ਦੇ ਹੋ, ਪਰ ਜਿੱਥੇ ਗੱਲ ਇਹੋ ਜਿਹੀ ਆ ਜਾਵੇ ਉੱਥੇ ਫਿਰ ਥੋੜ੍ਹਾ ਬਹੁਤ ਜਿਹੜਾ ਹੈਗਾ ਉਹ ਮਰਿਆਦਾ ਕਈ ਵਾਰੀ ਲੰਘਣੀ ਪੈ ਜਾਂਦੀ ਹੈ। ਸੋ ਉਮਰ ਦੇ ਲਿਹਾਜ਼ ਨਾਲ ਤੁਹਾਡੇ ਤੋਂ ਛੋਟੇ ਹਾਂ, ਉਹਦੇ ਲਈ ਅਸੀਂ ਸੋਰੀ ਹਾਂ। ਪਰ ਜਦੋਂ ਗੱਲ ਮੱਤ ਦੀ ਆਵੇ ਤੇ ਫਿਰ ਮੱਤ ਜਿਹੜੀ ਆ ਉਹਦਾ ਕਿਸੇ ਛੋਟੇ ਵੱਡੇ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਮੱਤ ਇੱਕ ਛੋਟੇ ਜਿਹੇ ਬਾਲਕ ਨੂੰ 80 ਸਾਲ ਦੇ ਬਜ਼ੁਰਗ ਤੋਂ ਵੱਧ ਹੋ ਸਕਦੀ ਹੈ, ਮੱਤ ਕਿਸੇ ਜਵਾਨ ਨੂੰ ਵੀ ਹੋ ਸਕਦੀ ਹੈ, ਤੇ ਮੂਰਖ ਜਿਹੜਾ ਆ ਉਹ 100 ਸਾਲ ਦਾ ਗਿਆਨੀ ਧਿਆਨੀ ਵੀ ਹੋ ਸਕਦਾ। ਸੋ ਬਾਈਬਲ ਦਾ ਵਚਨ ਦੱਸਦਾ ਆ, ਪਹਿਲਾ ਗ੍ਰੰਥੀਆਂ 3:3 ਕਿਉਂਕਿ ਅਬ ਤੱਕ ਸਰੀਰਕ ਹੋ ਇਸ ਲਈ ਕਿ ਤੁਮੇ ਡਾਹ ਔਰ ਝਗੜਾ ਹੈ, ਤਾਂ ਕਿਆ ਤੁਮ ਸਰੀਰਕ ਨਹੀਂ ਔਰ ਮਨੁੱਖ ਕੀ ਰੀਤੀ ਪਰ ਨਹੀਂ ਜਾਂਦੇ। ਤੁਹਾਡੇ ਸਰੀਰਕ ਹੋਣ ਦਾ ਸਰਦਾਰ ਜੀ ਇਹ ਸਬੂਤ ਆ ਕਿ ਅਗਰ ਤੁਹਾਡੇ ਵਿੱਚ ਇਹ ਗੱਲਾਂ ਹੈ ਨਾ ਜਿਹੜੀਆਂ ਤੁਸੀਂ ਉੱਥੇ ਕਹਿ ਵੀ ਰਹੇ ਸੀਗੇ, ਔਰ ਇਹ ਗੱਲਾਂ ਵਚਨ ਦੱਸਿਆ ਜਿਹਦੇ ਵਿੱਚ ਇਹ ਗੱਲਾਂ ਪਾਈਆਂ ਜਾਂਦੀਆਂ ਨਾ, ਉਹ ਕਦੇ ਵੀ ਪਰਮੇਸ਼ੁਰ ਨੂੰ ਨਹੀਂ ਸਮਝ ਸਕਦਾ। ਉਹ ਸਰੀਰਕ ਮਨੁੱਖ ਹੈ ਤੇ ਸਰੀਰਕ ਮਨੁੱਖ ਆਤਮਾ ਦੀਆਂ ਗੱਲਾਂ ਨੂੰ ਕਿਸੇ ਵੀ ਰੀਤੀ ਦੇ ਨਾਲ ਸਮਝ ਪਾ ਹੀ ਨਹੀਂ ਸਕਦਾ, ਕਿਉਂਕਿ ਉਹਦੀ ਜਾਂਚ ਹੀ ਆਤਮਿਕ ਗੱਲਾਂ ਦੇ ਨਾਲ ਹੁੰਦੀ ਹੈ। ਔਰ ਵਚਨ 'ਚ ਲਿਖਿਆ, ਔਰ ਜੋ ਸਰੀਰਕ ਦਸ਼ਾ ਮੈਂ ਹੈ ਵਹਿ ਪਰਮੇਸ਼ੁਰ ਕੋ ਪ੍ਰਸੰਨ ਨਹੀਂ ਕਰ ਸਕਦੇ। ਤੁਸੀਂ ਕਦੇ ਪਰਮੇਸ਼ੁਰ ਨੂੰ ਖੁਸ਼ ਨਹੀਂ ਕਰ ਸਕਦੇ, ਨਾ ਤੁਸੀਂ ਕਦੇ ਪਰਮੇਸ਼ੁਰ ਤੋਂ ਖੁਸ਼ ਹੋ ਸਕਦੇ ਹੋ, ਕਿਉਂਕਿ ਤੁਸੀਂ ਹਰ ਗੱਲ ਨੂੰ ਜਦੋਂ ਵੀ ਸੋਚੋਗੇ ਤੁਸੀਂ ਵਿਗਿਆਨਿਕ ਲਹਿਜੇ ਦੇ ਨਾਲ, ਉਸ ਤਰੀਕੇ ਦੇ ਨਾਲ ਜਾਂ ਤਰਕਸ਼ੀਲਾਂ ਦੇ ਤਰੀਕੇ ਦੇ ਨਾਲ ਤੁਸੀਂ ਉਹਦੀ ਜਾਂਚ ਕਰੋਗੇ। ਉਹਦੀ ਜਾਂਚ ਇਸ ਤਰ੍ਹਾਂ ਹੋ ਸਕਦੀ ਨਹੀਂ ਆ, ਉਹਦੇ ਲਈ ਆਤਮਿਕ ਰੀਤੀ ਦੇ ਨਾਲ ਸੋਚਣਾ ਪੈਂਦਾ ਹੈ। ਤੁਹਾਡੇ ਸਾਹਾਂ ਨੂੰ ਕੌਣ ਚਲਾ ਰਿਹਾ ਹੈ, ਤੁਹਾਡੇ ਖੂਨ ਦੀ ਗਤੀ ਨੂੰ ਕਿਹਨੇ ਬਣਾਇਆ ਹੈ। ਇਹ ਚੱਲਦੇ ਚੱਲਦੇ ਸਰੀਰ ਦੇ ਵਿੱਚ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਆ ਜਾਂਦੀਆਂ ਰੁਕਾਵਟਾਂ, ਇਹਨਾਂ ਦੀ ਵਜ੍ਹਾ ਕੀ ਉਹੋ ਹੀ ਹਾਰਟ ਹੁੰਦਾ ਤੇ ਫੇਲ ਹੋ ਜਾਂਦਾ ਹੈ, ਕਈਆਂ ਦਾ ਨਹੀਂ ਵੀ ਹੁੰਦਾ। ਇਹ ਕੀ ਹੈ, ਇਹ ਸਾਰਾ ਬੰਦੋਬਸਤ ਕੀ ਕੋਈ ਇੰਨੇ ਪਰਹੇਜ ਕਰਦੇ ਖਾਣ ਪੀਣ ਦੇ ਵਿੱਚ ਤਾਂ ਵੀ ਉਹਨਾਂ ਨੂੰ ਉਹ ਬਿਮਾਰੀਆਂ ਲੱਗ ਜਾਂਦੀਆਂ ਜਿਹੜੀਆਂ ਕਿਸੇ ਚੀਜ਼ ਨੂੰ ਵਿਸ਼ੇਸ਼ ਖਾਣ ਦੇ ਨਾਲ ਹੀ ਲੱਗਦੀਆਂ, ਤੇ ਕਈ ਸਾਰੀ ਜ਼ਿੰਦਗੀ ਸਭ ਕੁਝ ਖਾਂਦੇ ਰਹਿੰਦੇ ਆ ਪਰ ਉਹਨਾਂ ਨੂੰ ਕੋਈ ਓਦਾਂ ਦਾ ਪ੍ਰੋਬਲਮ ਹੁੰਦੀ ਨਹੀਂ ਜਿਹੜੀਆਂ ਉਹਨਾਂ ਚੀਜ਼ਾਂ ਦਿਖਾਉਣ ਦੇ ਨਾਲ ਵਿਗਿਆਨਿਕ ਜਾਂ ਡਾਕਟਰ ਦੱਸਦੇ ਵੀ ਹੋਣੀ ਚਾਹੀਦੀ ਹੈ। ਇਹ ਆ ਖੁਦਾ ਦੀ ਕੁਦਰਤ, ਇਹਨੂੰ ਖੁਦਾ ਦੀ ਕੁਦਰਤ ਕਹਿੰਦੇ ਆ ਵੀ ਕੋਈ ਤੇ ਬਹੁਤ ਪਰਹੇਜ ਕਰਦਾ ਪਰ ਤਾਂ ਵੀ ਬਿਮਾਰ ਰਹਿੰਦਾ, ਤੇ ਕੋਈ ਕੁਛ ਛੱਡਦਾ ਵੀ ਨਹੀਂ ਹੈ ਤਾਂ ਵੀ ਤੰਦਰੁਸਤ ਰਹਿੰਦਾ ਹੈ। ਇਹੀ ਆ ਕੁਦਰਤ। ਸੋ ਤੁਸੀਂ ਸਿਆਣੇ ਵਿਆਣੇ ਹੋ, ਇਸ ਲਈ ਥੋੜਾ ਸਮਝਦਾਰੀ ਤੋਂ ਕੰਮ ਲਓ। ਔਰ ਸਾਨੂੰ ਹੱਕ ਨਹੀਂ ਆ ਅਸੀਂ ਕਿਸੇ ਦੀ ਆਸਥਾ ਦੇ ਉੱਤੇ ਕੋਈ ਗੱਲ ਚੁੱਕੀਏ ਜਾਂ ਉਹਦੀ ਕਿਸੇ ਦੀ ਆਸਥਾ ਦੇ ਉੱਤੇ ਠੇਸ ਪਹੁੰਚਾਈਏ। ਅਸੀਂ ਜਿੰਨੇ ਕੁ ਹੈ, ਜਿੰਨੇ ਕੁ ਹੈ ਜੋਗੇ ਹੈਗੇ ਹਾਂ, ਅਸੀਂ ਆਪਣੀ ਗੱਲ ਕਰੀਏ, ਅਸੀਂ ਆਪ ਕਿੱਥੇ ਕੁ ਆ, ਕਿੰਨੇ ਕੁ ਪਾਣੀ 'ਚ ਆ, ਕਿੰਨੇ ਕੁ ਅਸੀਂ ਧਰਮੀ ਹਾਂ, ਕਿੰਨੇ ਕੁ ਅਸੀਂ ਸੱਚੇ ਸੁੱਚੇ ਹਾਂ, ਕਿੰਨਾ ਕੁ ਅਸੀਂ ਜਾਤ ਪਾਤ ਤੋਂ ਉੱਠੇ ਹੋਏ ਲੋਕ ਆ, ਕਿੰਨਾ ਕੁ ਸਾਡੇ ਵਿੱਚ ਧਰਮ ਕੰਮ ਕਰਦਾ ਆ, ਕਿੰਨਾ ਕੁ ਅਸੀਂ ਧਾਰਮਿਕ ਹਾਂ। ਆਪਣੇ ਵੱਲ ਧਿਆਨ ਕਰੀਏ, ਦੂਜਿਆਂ ਦੀਆਂ ਆਲੋਚਨਾਵਾਂ ਕਰਨ ਦੇ ਨਾਲ ਅਸੀਂ ਧਰਮੀ ਠਹਿਰ ਸਕਦੇ ਨਹੀਂ ਹੈ। ਸੋ ਪਿਆਰੇ ਅਜੀਜੋ, ਅੱਜ ਅਸੀਂ ਇਸ ਗੱਲ ਨੂੰ ਸੁਣਿਆ, ਸਮਝਿਆ ਤੇ ਸਿੱਖਿਆ ਆ ਕਿ ਸਰੀਰਕ ਮਨੁੱਖ ਜਿਹੜਾ ਨਾ ਉਹ ਕਦੇ ਵੀ ਆਤਮਿਕ ਗੱਲਾਂ ਨੂੰ ਸਮਝ ਸਕਦਾ ਨਹੀਂ, ਤੇ ਸਰੀਰਕ ਮਨੁੱਖ ਨੂੰ ਸਮਝਾਉਣਾ ਮੈਂ ਸਮਝਦਾ ਟਾਈਮ ਵੇਸਟ ਹੁੰਦਾ ਹੈ। ਲੇਕਿਨ ਫਿਰ ਵੀ ਪਰਮੇਸ਼ੁਰ ਨੇ ਸਾਨੂੰ ਆਪਣੇ ਕਲਾਮ ਦੀ ਸਮਝ ਦਿੱਤੀ ਹੈ, ਇਸ ਲਈ ਉਹ ਗੱਲਾਂ ਸਰੀਰਕ ਮਨੁੱਖਾਂ ਦੇ ਅੱਗੇ ਰੱਖਣੀਆਂ ਸਾਡੀ ਜ਼ਿੰਮੇਵਾਰੀ ਤੇ ਸਾਡੀ ਡਿਊਟੀ ਹੈ। ਲੇਕਿਨ ਇਹ ਜ਼ਰੂਰੀ ਨਹੀਂ ਕਿ ਅੱਗੇ ਸਰੀਰਕ ਮਨੁੱਖ ਉਹਨਾਂ ਗੱਲਾਂ ਨੂੰ ਮੰਨ ਹੀ ਲਵੇ, ਪਰ ਜਿਹਨਾਂ ਲਈ ਪਰਮੇਸ਼ੁਰ ਦਾ ਪ੍ਰਬੰਧ ਆ ਉਹ ਉਹਨਾਂ ਗੱਲਾਂ ਨੂੰ ਬਹੁਤ ਜਲਦੀ ਸਮਝ ਵੀ ਜਾਂਦੇ ਆ, ਜਾਂਚ ਵੀ ਲੈਂਦੇ ਆ ਔਰ ਮੰਨ ਵੀ ਲੈਂਦੇ ਆ। ਖੁਦਾ ਅੱਜ ਦੇ ਇਹਨਾਂ ਸਾਰੇ ਬਚਨਾਂ ਦੇ ਉੱਤੇ ਬਰਕਤ ਦੇਵੇ। ਔਰ ਮੈਂ ਸਮਝਦਾ ਹਾਂ ਕਿ ਤੁਹਾਨੂੰ ਪਰਮੇਸ਼ੁਰ ਨੇ ਬਹੁਤ ਕੁਛ ਇਹ 'ਚੋਂ ਸਿੱਖਣ ਲਈ ਦਿੱਤਾ ਹੋਵੇਗਾ। ਆਓ ਪ੍ਰਾਰਥਨਾ ਕਰਦੇ ਹਾਂ। ਪਿਆਰੇ ਖੁਦਾ,
खुदा थोड़ा धन्यवाद करते दया तुम्हारी मुहब्बत के लिए। प्रार्थना करते हैं अपने उस सिख भाई के लिए भी प्यारे प्रभु, जो इंसानी बुद्ध इंसानी ज्ञान इंसानी समझ के नाल ये सब गल कर गुजरिया पर वो तुहाडे आत्मा की शक्ति तो ना वाकफ है, उस शब्द की शक्ति नहीं जानने वाला। जे उस शब्द की शक्ति जानने वाला हों तो उन्हें पता हों कि इस शब्द के इन्नी ताकत है कि वह जो जो कह दे सो हो जाता है। सो जे शब्द इन्ना कुछ बना सकता है, वह शब्द एक कुआरी की कुख दे विच एक बच्चे नूं पैदा करने की कुदरत रखता है। सो असी उस अपने सिख वीर दे लई प्रार्थना करते हैं, तुसी अपनी समझ बुद्ध दे नाल नवाजो और उहदे विचों सारे शरीरक ज्ञान नूं परे रखते हुए उहदे च आत्मिक ज्ञान नूं भेजो तां कि उह आत्मिक गल्लां नूं आत्मिक रीति दे नाल समझ सके। खुदा और अपने लोगों ने भी बल बख्शो कि अगर उन्होंने कोई अज्ञानता भरे शब्द कहे तो तुहाडे लोक उन्हां शब्दां नूं बर्दाश्त करते हुए अपना चंगा नमूना पेश करन और उस भाई दे लई भी मुक्ति का द्वार खुल सके। सो जिन्हें भी लोगों ने प्रार्थना करने लिए कहा अपनी किसी बीमारी के लिए लिचारी लिए कमजोरी के लिए परेशानी के लिए एक एक जिंदगी नाम बनाम ए पिता तेरे तखत अगे लैके उन्हें बड़िया रिक्वेस्ट आई दुआवां दे वास्ते टैक्सट मैसेज आए आ वट्सअप के उत्ते कई ने मैसेज किए मैसेंजर के उत्ते किए कई ने यूट्यूब के उत्ते किए कई ने फेसबुक पेज के उत्ते कई ने रैगुलर पेज के उत्ते सोना सारे ने जिन्हें ने भी प्रार्थना के लिए कहा है सबनों ताडे तखत अगे लैके आने और एक एक जिंदगी के लिए ताडी वड्डी रहमत मंग लैने। खुदा तेरा वचन शुरू करने तो पहला एक भाई का सरी तो फोन आया से उन्होंने भी प्रार्थना करने लिए कहा उन्होंने भी और उन्होंने परिवार को भी तुहाडे तखत अगे लैके आने खुदावंद और एक एक जिंदगी के लिए ताडे वड्डे अनुग्रह मंग लैने। ताडा जलाल प्रगट होवे और प्यारे प्रभु खास करके इस सिख वीर के लिए भी जिन्हें माता मरियम के उत्ते सवाल चुके और यह खुदा खुदा प्रभु यसु मसीह की होंद के उत्ते सवाल चुके वो सारिया गल्लां नूं समझ सके खुदावंद और तद ही समझ सकेगा जब तुसी अपने ज्ञान के अनुसार समझाओगे। सो तुहाडी रहमत नूं उस भाई दे लई उहदे परिवार दे लई भी मंग लैंदे हां। आने वाले सारे समय नूं तुहाडे मुबारक हत्थां दिंदे हां। साडी प्रार्थना सुनो कबूल करो मसीह यसु दे नाम दे विच आमीन। हुण साडे खुदा यसु मसीह दा फजल खुदा बाप दी मुहब्बत पाक रूह दी संगत होंद लैके हमेशा तक उहदे तमाम लोकां दे नाल बणी रहे आमीन आमीन। खुदा तुहानूं सारे बड़ी आशीष देवे इसे तरह खुदा की आमद चक दे रही है तो असं खुदा के वचन इसे तरह सीखते रहेंगे। प्रार्थना याद रखना खुदा तुम बड़ी आशीष खुदा तुम बड़ी बरकत सब जैम सीखी।